Hello guys, Sashikal, main Ashlyn Verma and we are back on the passage number 2. So last episode chapa discuss kita William Gilbert the magnetism passage de bare. Second passage de vich chalde hain from the same reading. The passage title is the 2003 heat wave. So agar apa is passage de vich dekhiye, so there are basically three type of questions which are given to you. Tin type de questions hai. Yes, no, not given. Summary completions है जो कि दो sections से which divided है and lastly एक साथ को एक multiple choice question है about the title. So fair and square method same use करांगे, step by step read करांगे. ते what we can see is कि इधे which paragraph ते उत्ते titling नहीं है, like A B C जैसा पिछले paragraph ते which given सी इधे which नहीं है. So just by looking at it मैंने इतने दो चीज़ clear होनी है कि first of all इधे which paragraph heading question नहीं हो सकता, ते इधे which finding the information question नहीं हो सकता because both requires a title to the paragraph. So पहला देखते हैं yes no not given. Let's begin with our paragraph 1. ते अगर उसी first paragraph में देखोगे, so it's all about the summer that they are talking about. ते उधर scientists ने की realize के ता ते की एक चीज़ ता experiences हुई हैं. ते towards उसी अगर पहला paragraph देखोगे, so there is no particular question that you can form out of it. ते लेट्स रीड द क्वेश्चन नंबर 14 सो दैट सानू एक थोड़ा जस्ट मिल जाए कि वट वी आर लुकिंग फॉर. सो क्वेश्चन दे विच गल कीती गई है कि द एवरेज समर टेंपरेचर इन 2003 इज़ ऑलमोस्ट 4 डिग्रीज हायर दैन द एवरेज टेंपरेचर ऑफ द पास्ट. कि पिछले जिहड़ा टेंपरेचर है एवरेज उस तो 4 डिग्री अप्रोक्सीमेटली 4 डिग्री ज़्यादा सी. एंड बाय टूवर्ड्स रीडिंग द सेकेंड पैराग्राफ अगर तुसी टू और एंड ते आंदे हो, सो देयर इज़ 2 सेंटेंसेस विच आर रिटन to express the answer. तुसी रीड करना स्टार्ट करोगे एंड तो, एंड दे वर द वार्मेस्ट बाय अ वेरी लॉन्ग वे ओवर अ रेक्टेंगुलर ब्लॉक ऑफ द अर्थ स्ट्रेचिंग फ्रॉम वेस्ट टू द पेरिस टू द नॉर्दर्न इटली टेकिंग इन स्विट्जरलैंड एंड साउदर्न जर्मनी द एवरेज टेम्परेचर फॉर द समर वॉज 3.78 डिग्री अबव द लॉन्ग टर्म नॉर्मल सेट द क्लाइमेट रिसर्च यूनिट ऑफ द ईस्ट. सो ਸਾਡੇ ਕੋਲ ਇੱਥੋਂ ਹੀ ਕਲੀਅਰ ਹੁੰਦਾ ਹੈ ਕਿ ਦਾ ਐਵਰੇਜ ਦੀ ਗੱਲ ਕੀਤੀ ਗਈ ਹੈ ਅਤੇ ਉਹਨਾਂ ਨੇ ਗੱਲ ਕੀਤੀ ਕਿ ਕਿੰਨਾ ਹਾਇਰ ਸੀ 3.78 ਵਿਚ ਇਜ਼ ਅਪਰੋਕਸੀਮੇਟਲੀ 4. ਸੋ ਦਾ ਆਂਸਰ ਟੂ ਦਿਸ ਵੁੱਡ ਬੀ ਯੈਸ. ਨਾਓ ਹੁਣ ਦੋ ਚੀਜ਼ਾਂ ਇਹਦੇ ਵਿੱਚ ਖਿਆਲ ਰੱਖਣ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਟਰੂ ਫਾਲਸ ਅਤੇ ਯੈਸ ਨੋ ਕੁਸ਼ਚਨ ਕਰਦੇ ਹਾਂ, ਟਰੂ ਫਾਲਸ ਜਿਹੜਾ ਕੁਸ਼ਚਨ ਹੈਗਾ ਉਹ ਫੈਕਟਸ ਦੇ ਉੱਤੇ ਡੀਲ ਕਰਦਾ, ਜਦਕਿ ਯੈਸ ਨੋ ਤੁਹਾਡੀ ਓਪੀਨੀਅਨਸ ਦੇ ਉੱਤੇ ਡੀਲ ਕਰਦਾ. ਅਗਰ ਤੁਸੀਂ ਕਲੀਅਰਲੀ ਉਹਦੀ ਇਨਫੋਰਮ ਇੰਸਟਰਕਸ਼ਨਸ ਪੜੋ ਇਸ ਕੁਸ਼ਚਨ ਦੀ, ਤਾਂ ਉਹਦੇ ਵਿੱਚ ਲਿਖਿਆ ਦਾ ਯੈਸ ਇਫ ਸਟੇਟਮੈਂਟ ਅਗਰੀਜ਼ ਵਿਦ ਦ ਵਿਊਜ਼ ਆਫ ਦ ਰਾਈਟਰ ਨੋਟ ਐਗਜੈਕਟਲੀ ਦ ਫੈਕਟ ਇਜ਼ ਟਰੂ ਰਾਈਟ. ਅਗਰ ਆ ਟਰੂ ਫਾਲਸ ਹੁੰਦਾ ਦੈਨ ਦ ਆਂਸਰ ਵੁੱਡ ਬੀ ਫਾਲਸ ਬਿਕੋਜ਼ ਇਹਦੇ ਵਿੱਚ ਐਗਜੈਕਟਲੀ 4 ਨਹੀਂ ਲਿਖਿਆ ਦਾ. ਠੀਕ ਹੈ, ਸੋ ਆਪਾਂ ਇਸ ਚੀਜ਼ ਨੂੰ ਨਜ਼ਰ 'ਚ ਰੱਖਦੇ ਹੋਏ ਆਪਾਂ ਚੱਲਾਂਗੇ, ਤਾਂ ਉਹਦਾ ਆਂਸਰ ਟੂ ਦਿਸ ਵੁੱਡ ਬੀ ਯੈਸ. Jumping to the next one, agar apa ide vich continue kariye te I don't think so ki ide vich sanu aur kuch milega answer because average temperature di gal kiti gayi si. Yes no not given question bhi hamesha tan order de vich hi milange, so it can't be at. So sanu pehle da answer ide vich mile, I'm sure that 15th da answer is to piche nahi ho sakda. Moving towards apa agge chalde hoye te agar apa ide vich dekhiye into the third paragraph, so we will form another answers for the 16th ki Jones believe the temperature variation is within the normal range. Last sentences nu padhange ki in a way scientists have done before that the 2003 extreme may be directly attributed not to the natural climate variability. Question de vich gal kiti gayi hai ki oh natural temperature range the within si, but ode vich kya si ki oh natural variation the within nahi si. So the answer to this would be no. Jumping to the next one, if we see that and agar apa agla paragraph padhiye to ode vich gal kiti ja rahi hai, so now you need to look clearly. Apa hun ede vich technique nu apni thoda ja nazar ch rakhange, so we will read the questions first of all ki questions hun kede kede hai. ਕੁਸ਼ਚਨ ਨੰਬਰ 17 ਸਾਨੂੰ ਇਹਦੇ ਵਿੱਚ ਪੁੱਛਦਾ ਪਿਆ ਕਿ ਮੈਜਰਿੰਗ ਬਾਰੇ ਟੈਂਪਰੇਚਰ ਦੀ. 18th ਦੇ ਵਿੱਚ ਪੁੱਛਿਆ ਗਿਆ ਸੀ ਕਿ ਵਿੰਟਰ ਅਤੇ ਸਮਰ ਦਾ ਕੰਟਰਾਸਟ ਹੈ. 19th ਦੇ ਵਿੱਚ ਗਵਰਨਮੈਂਟ ਦੀ ਬਿਲਡਿੰਗਸ ਬਾਰੇ ਮਤਲਬ ਇੰਫਰਾਸਟ੍ਰਕਚਰ ਬਾਰੇ ਕੁਝ ਗੱਲ ਕੀਤੀ ਗਈ ਹੈ. 20th ਦੇ ਵਿੱਚ ਤੁਹਾਡੇ ਕੋਲ ਈਅਰਸ ਪੁੱਛੇ ਗਏ ਹੈ ਅਤੇ ਵਟ ਹੈਜ਼ ਇਨਫਲੂਐਂਸ ਇਹਦੇ ਵਿੱਚ ਸਾਡੇ ਕੋਲ ਇੱਕ ਰੀਜ਼ਨ ਪੁੱਛਿਆ ਗਿਆ. ਸੋ ਇੱਕ ਈਅਰ ਵਾਲਾ ਕੁਸ਼ਚਨ ਹੈ. ਐਂਡ ਅਗਰ ਤੁਸੀਂ 22 ਤੋਂ 25 ਦੇਖੋ
ਤੇ 22 23 ਤੇ 24 ਕੁਐਸਚਨ ਵੀ ਤੁਹਾਡੇ ਕੋਲ ਸਿਮਿਲਰਲੀ ਈਅਰ ਐਕਸਪੈਕਟ ਕਰਦੇ ਪਏ ਆ ਦੈਨ 25 ਤੁਹਾਡੇ ਕੋਲ ਅਗੇਨ ਇੱਕ ਕੰਟਰੀ ਦਾ ਨਾਮ ਪਰਟੀਕੁਲਰਲੀ ਪੁੱਛਦਾ ਪਿਆ ਸੋ ਸਾਡੇ ਕੋਲ 4 ਕੁਐਸਚਨ ਆ ਜਿਹੜੇ ਕਿ ਈਅਰ ਦੇ ਵਿੱਚ ਆਨਸਰ ਫਾਰਮ ਕਰਨਗੇ ਸੋ ਵੇਅਰ ਐਵਰ ਯੂ ਸੀ ਅ ਈਅਰ ਬੀ ਕੌਸ਼ੀਅਸ ਕਿ ਸ਼ਾਇਦ ਉੱਥੇ ਉਹਦਾ ਆਨਸਰ ਹੋ ਸਕਦਾ ਹੈ ਸੋ ਅਗਰ ਆਪਾਂ ਇਸ ਪੈਰਾਗ੍ਰਾਫ ਦੇ ਵਿੱਚ ਪੜ੍ਹੀਏ ਮੀਟਰੋਲੋਜਿਸਟ ਵਿੱਚ ਇਹਦੇ ਵਿੱਚ ਆਪਾਂ ਦੇਖਦੇ ਹਾਂ ਕੁਝ ਈਅਰਸ ਨੂੰ ਮੈਂਸ਼ਨ ਕੀਤਾ ਗਿਆ ਐਂਡ ਲੈਟਸ ਫਾਈਂਡ ਆਊਟ ਕਿ ਕਿਹੜਾ ਆਨਸਰ ਕਿਹਦੇ 'ਤੇ ਬਣਿਆ ਹੋਇਆ ਸੋ ਇਫ ਯੂ ਰੀਡਿੰਗ ਦਿਸ ਸੈਂਟੈਂਸ ਕਿ ਦੈਟ ਸਟ੍ਰੈਚਿੰਗ ਬਿਟਵੀਨ 35-50 ਨੌਰਥ ਐਂਡ 0-20 ਈਸਟ ਦ ਸੀ ਆਰ ਯੂ ਹੈਜ਼ ਰਿਲਾਏਬਲ ਟੈਂਪਰੇਚਰ ਰਿਕਾਰਡਿੰਗ ਡੇਟ ਬੈਕ ਟੂ 1781 ਐਂਡ ਇਫ ਯੂ ਕਲੀਅਰਲੀ ਚੈੱਕ ਦ ਕੁਐਸਚਨ ਨੰਬਰ 24 ਦਿਸ ਟੈਂਪਰੇਚਰ ਹੈਜ਼ ਬਿਨ ਗੈਦਰਡ ਸਿੰਸ 1781 ਐਂਡ ਆਹੀ ਜਿਹੜਾ ਇਹਦਾ ਆਨਸਰ 24 ਦਾ ਬਣੇਗਾ ਬਿਕੋਜ਼ ਇਹਦੇ ਵਿੱਚ ਵੀ ਇੱਥੇ ਕੁਐਸਚਨ ਦੇ ਵਿੱਚ ਡਾਟਾ ਲਿਖਿਆ ਗਿਆ ਇੱਥੇ ਰਿਕਾਰਡਸ ਦਾ ਲਿਖਿਆ ਗਿਆ ਅਤੇ ਪੁੱਛਿਆ ਗਿਆ ਕਿ ਕਿੰਨੇ ਪੁਰਾਣੇ ਸੀ ਸੋ ਇਟ ਬੈਕਸ ਫਰੋਮ 1781 ਜੰਪਿੰਗ ਟੂ ਦ ਨੈਕਸਟ ਪੈਰਾਗ੍ਰਾਫ ਵੀ ਕੈਨੋਟ ਫਾਈਂਡ ਐਨੀ ਈਅਰ ਮੈਂਸ਼ਨਡ ਇਨ ਦਿਸ ਵਨ ਬਟ ਅਗਰ ਤੁਸੀਂ ਟੂ ਵਰਡਸ ਦੀ ਐਂਡ ਆਓ ਬਟ ਦ ਫਾਈਨਲ ਡਿਗਰੀ ਆਫ ਇਟ ਇਜ਼ ਲਾਈਕਲੀ ਡਿਊ ਟੂ ਦ ਗਲੋਬਲ ਵਾਰਮਿੰਗ ਕੌਜ਼ ਬਾਈ ਹਿਊਮਨ ਐਕਸ਼ਨ ਐਂਡ ਇਫ ਯੂ ਚੈੱਕ ਦ ਕੁਐਸਚਨ ਨੰਬਰ 15 ਜਿਹਦੇ ਵਿੱਚ ਸਾਡੇ ਕੋਲ ਪੁੱਛਿਆ ਗਿਆ ਗਲੋਬਲ ਵਾਰਮਿੰਗ ਇਜ਼ ਕੌਜ਼ਡ ਬਾਈ ਹਿਊਮਨ ਐਕਟੀਵਿਟੀਜ਼ ਅਤੇ ਇੱਥੇ ਲਿਖਿਆ ਗਲੋਬਲ ਵਾਰਮਿੰਗ ਕੌਜ਼ਡ ਬਾਈ ਹਿਊਮਨ ਐਕਸ਼ਨਸ ਇਟ ਇਜ਼ ਐਗਜੈਕਟਲੀ ਦ ਸੇਮ ਸੋ ਦ ਆਨਸਰ ਵਿਲ ਬੀ ਯੈਸ ਟੂ ਦਿਸ ਜੰਪਿੰਗ ਟੂ ਦ ਨੈਕਸਟ ਪੈਰਾਗ੍ਰਾਫ ਅਗੇਨ ਅ ਈਅਰ ਇਜ਼ ਮੈਂਸ਼ਨਡ ਸੋ ਵੀ ਨੀਡ ਟੂ ਬੀ ਅ ਲਿਟਲ ਬਿਟ ਕੌਸ਼ੀਅਸ ਕਿ ਉਹਦੇ ਵਿੱਚ ਕੋਈ ਆਨਸਰ ਤਾਂ ਨਹੀਂ ਇਹਦੇ ਵਿੱਚ ਲਿਖਿਆ ਗਿਆ ਕਿ ਦ ਸਮਰ ਆਫ 2003 ਹੈਜ਼ ਇਟ ਸਿੰਸ ਦ ਕਲਾਈਮੇਟ ਹੈਵ ਲੌਂਗ ਬੀਨ ਐਕਸਪੈਕਟਿੰਗ ਅੰਟਿਲ ਨਾਓ ਦ ਵਾਰਮਿੰਗ ਹੈਜ਼ ਬੀਨ ਮੈਨੀਫੈਸਟਡ ਇਟ ਸੈਲਫ ਮੇਨਲੀ ਇਨ ਵਿੰਟਰਸ ਦੈਟ ਹੈਵ ਬੀਨ ਲੈਸ ਕੋਲਡ ਦੈਨ ਦ ਸਮਰ ਦੈਟ ਹੈਵ ਬੀਨ ਮਚ ਹੌਟਰ ਆਪਾਂ ਇੱਕ ਕੁਐਸਚਨ ਦੇਖਿਆ ਸੀ ਜਿਹਦੇ ਵਿੱਚ ਸਮਰ ਅਤੇ ਵਿੰਟਰ ਦਾ ਕੰਟਰਾਸਟ ਸੀ ਅਤੇ ਦੈਟ ਵੁੱਡ ਫਾਰਮ ਦ ਆਨਸਰ ਟੂ ਦ 18th ਜਿਹਦੇ ਵਿੱਚ ਗੱਲ ਕੀਤੀ ਗਈ ਹੈ ਸੀ ਮਾਈਲਡਰ ਵਿੰਟਰ ਸੀ ਰਾਦਰ ਦੈਨ ਹੌਟ ਸਮਰ ਸੋ ਯੈਸ ਦੇ ਹੈਵ ਬਿਨ ਲੈਸ ਕੋਲਡ ਮਾਈਲਡਰ ਬਣ ਗਿਆ ਲੈਸ ਕੋਲਡ ਕੋਲਡ ਹੀ ਰਿਹਾ ਅਤੇ ਹੀ ਦਾ ਕੰਪੈਰੀਜ਼ਨ ਹੈ ਤਾਂ ਆਨਸਰ ਵੁੱਡ ਬੀ ਯੈਸ ਟੂ ਦਿਸ ਜੰਪਿੰਗ ਟੂ ਦ ਨੈਕਸਟ ਪੈਰਾਗ੍ਰਾਫ ਆਪਾਂ ਇਹਦੇ ਵਿੱਚ ਦੇਖ ਸਕਦੇ ਹਾਂ ਕੁਛ ਡੇਟਸ ਮੈਂਸ਼ਨ ਕੀਤੀਆਂ ਗਈਆਂ ਬਟ ਪਰਟੀਕੁਲਰ ਈਅਰਸ ਨਹੀਂ ਹੈਗੇ ਸੋ ਆਈ ਡੋਂਟ ਥਿੰਕ ਸੋ ਕਿ ਆਪਾਂ ਇਹਦੇ ਵਿੱਚ ਕੋਈ ਆਨਸਰ ਲੱਭ ਪਾਵਾਂਗੇ ਅਗਲਾ ਪੜ੍ਹਦੇ ਹਾਂ ਪੈਰਾਗ੍ਰਾਫ ਅਫਕੋਰਸ ਇਹਦੇ ਵਿੱਚ ਵੀ ਸਾਡੇ ਕੋਲ ਕੁਛ ਪਰਸੈਂਟੇਜਸ ਗਿਵਨ ਹੈ ਬਟ ਆਪਾਂ ਇੱਕ ਚੀਜ਼ ਨੂੰ ਚੈੱਕ ਕਰਦੇ ਹਾਂ ਕਿ ਜਿਹਦੇ ਵਿੱਚ ਪਹਿਲੇ ਸੈਂਟੈਂਸ ਦੇ ਵਿੱਚ ਕੁਛ ਲਿਖਿਆ ਗਿਆ ਕਿ ਦ 15,000 ਐਕਸੈਸ ਡੈਥਸ ਇਨ ਫਰਾਂਸ ਡਿਊਰਿੰਗ ਅਗਸਟ ਕੰਪੇਅਰਡ ਵਿਦ ਦ ਪ੍ਰੀਵੀਅਸ ਈਅਰ ਹੈਵ ਬੀਨ ਰਿਲੇਟਡ ਟੂ ਦ ਹਾਈ ਨਾਈਟ ਟਾਈਮ ਟੈਂਪਰੇਚਰਸ ਸੋ ਅਗਰ ਆਪਾਂ ਕੁਐਸਚਨ ਨੰਬਰ ਚੈੱਕ ਕਰੀਏ 25th ਜਿਹਦੇ ਵਿੱਚ ਥਾਊਜ਼ੰਡਸ ਆਫ ਪੀਪਲ ਦੀ ਗੱਲ ਕੀਤੀ ਗਈ ਹੈ ਅਤੇ ਇੱਥੇ ਕਲੀਅਰਲੀ ਮੈਂਸ਼ਨ ਕੀਤਾ ਗਿਆ ਹੈ ਕਿ 15,000 ਸੋ ਇਹਦੇ ਵਿੱਚ ਸਾਡੇ ਕੋਲ ਪੁੱਛਿਆ ਗਿਆ ਸੀ ਕਿ ਪੀਪਲ ਡਾਈਡ ਇਨ ਦ ਕੰਟਰੀ ਕਿਸ ਕੰਟਰੀ ਦੇ ਵਿੱਚ ਮਰੇ ਸੀ ਸੋ ਇੱਥੇ ਵੀ ਮੈਂਸ਼ਨਡ ਹੈ ਕਿ ਉਹ ਫਰਾਂਸ ਦੇ ਵਿੱਚ ਡੈਥਸ ਹੋਈ ਆਈ ਸੋ ਦ ਆਨਸਰ 25 ਇਜ਼ ਫਰਾਂਸ ਜੰਪਿੰਗ ਟੂ ਦ ਨੈਕਸਟ ਵਨ ਅਗਰ ਆਪਾਂ ਇਸ ਪੈਰਾਗ੍ਰਾਫ ਦੇ ਵਿੱਚ ਆਈਏ ਇਸ ਤੋਂ ਨੈਕਸਟ ਪੈਰਾਗ੍ਰਾਫ ਦੇ ਵਿੱਚ ਅਪਰੋਕਸੀਮੇਟਲੀ ਦ ਥਰਡ ਲਾਸਟ ਵਨ ਪੈਰਾਗ੍ਰਾਫ ਇਹਦੇ ਵਿੱਚ ਬਹੁਤ ਸਾਰੇ ਈਅਰਸ ਮੈਂਸ਼ਨ ਆ ਵੀ ਕੈਨ ਸੀ 1976 ਹੈ 1995 ਮੈਂਸ਼ਨ ਹੈ 1998 ਹੈ 1990 ਹੈ ਸੋ ਦੇਰ ਆਰ ਲਾਈਕਲੀ ਟੂ ਬੀ ਮੈਨੀ ਆਨਸਰਸ ਫੋਰਮ ਫਰੋਮ ਦਿਸ ਕਿਉਂਕਿ ਆਪਾਂ ਟੂ ਵਰਡਸ ਦੀ ਲਾਸਟ ਪੈਰਾਗ੍ਰਾਫ ਹਾਂ ਐਂਡ ਵੀ ਆਰ ਸਟਿਲ ਯੈਟ ਟੂ ਫਾਈਂਡ 3 ਆਨਸਰਸ ਜਿਹਨਾਂ ਦਾ 3 ਕੁਐਸਚਨ ਆਨਸਰਸ ਟੂ ਦ ਕੁਐਸਚਨਸ ਜਿਹਨਾਂ ਦਾ ਆਨਸਰ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਕੋਈ ਈਅਰ ਹੋਏਗਾ ਸੋ ਰੀਡ ਕੇਅਰਫੁਲੀ ਦੀਜ਼ ਲਾਈਨਸ ਐਂਡ ਯੂ ਵਿਲ ਫੋਰਮ ਦ ਆਨਸਰ ਟੂ 20, 22, and 23 20 ਦਾ ਆਨਸਰ ਤੁਹਾਡੇ ਕੋਲ ਪਹਿਲੀ ਸਟਾਰਟਿੰਗ ਲਾਈਨਸ ਦੇ ਵਿੱਚ ਆਉਂਦਾ ਪਿਆ ਜਿੱਥੇ ਲਿਖਿਆ ਗਿਆ ਦ ਸਮਰ ਇਟਸੈਲਫ ਡਿਫਾਈਂਡ ਐਜ਼ ਦ ਜੂਨ ਜੁਲਾਈ ਅਗਸਤ ਪੀਰੀਅਡ ਸਟਿਲ ਕਮਸ ਬਿਹਾਈਂਡ 1976 and 1995 ਵੈਨ ਦੇਅਰ ਵਰ ਲੌਂਗਰ ਪੀਰੀਅਡ ਆਫ ਇੰਟੈਂਸ ਹੀਟ ਸੋ ਦ ਆਨਸਰ ਨੰਬਰ 20 ਜਿੱਥੇ ਲਿਖਿਆ ਗਿਆ ਵੇਅਰ ਆਰ ਦ ਟੂ ਹੋਟੈਸਟ ਈਅਰ ਇਨ ਦ ਬ੍ਰਿਟੇਨ ਬਿਸਾਈਡ 2003 ਉੱਥੇ ਹੀ ਮੈਂਸ਼ਨ ਕੀਤਾ ਗਿਆ ਸੋ ਦ ਆਨਸਰ ਟੂ ਦਿਸ ਵੁੱਡ ਬੀ 1976 ਅਤੇ 1995 ਆਪਾਂ ਅਗਲੇ ਤਾਂ ਜੰਪ ਕਰਦੇ ਹਾਂ ਆਨਸਰ ਨੰਬਰ 22 ਜਿਹਦੇ ਵਿੱਚ ਕੁਐਸਚਨ ਦੇ ਵਿੱਚ ਮੈਂਸ਼ਨ ਹੈ ਕਿ ਜਿਹੜੇ ਟੂ ਹੋਟੈਸਟ ਈਅਰ ਦੱਸੋ ਅਰਾਊਂਡ ਦ ਗਲੋਬ ਹੁਣ ਇਕੱਲੇ ਬ੍ਰਿਟੇਨ ਦੇ ਨਹੀਂ ਪੁੱਛੇ ਗਏ ਅਗਰ ਬ੍ਰਿਟੇਨ ਦਾ ਆਨਸਰ ਹੁੰਦਾ ਤਾਂ ਫਿਰ ਉਹਦਾ ਵੀ ਆਨਸਰ ਸੇਮ ਹੀ ਬਣਨਾ ਸੀ ਬਟ ਅਰਾਊਂਡ ਦੀ ਗਲੋਬ ਕਿਹੜੇ ਹੈ ਉੱਥੇ ਲਿਖਿਆ ਗਿਆ ਹੈ ਕਿ ਦ ਹੋਟੈਸਟ ਐਵਰ ਇਨ ਦ ਗਲੋਬ ਟੈਂਪਰੇਚਰ ਰਿਕਾਰਡ ਵਿੱਚ ਗੋਜ਼ ਬੈਕ ਟੂ 1856 ਬਿਹਾਈਂਡ 1998 and 2002 ਸੋ ਆਪਲਾ ਉਹਦਾ ਆਨਸਰ ਫਾਰਮ ਆਊਟ ਹੋਏਗਾ for the answer number 22 jumping to the answer number 23 if you read this line towards the end that the 10 hottest year in the record have all occurred since 1990 jis vich puchha gaya ki the hot 10 hottest year on the record all come after kis to baad aande hai 1990 to baad aande hai so the answer to this one is 1990 so towards apa is paragraph the ending de vich apa dekhde ha so now we are left with few answers to find ek hai ga 26 da te ek hai ga 21 da And you will find these answers in the last paragraph
ਜਿਹਦੇ ਵਿੱਚ ਉਹਨੂੰ ਕੋਟਡ ਕੀਤਾ ਦਾ, ਜਿਹਦੇ ਵਿੱਚ ਆਈ ਗੈਸ ਇਟਸ ਦ ਸੇਇੰਗ ਆਫ ਸਮ ਪਰਸਨਸ, ਜਿਹਦੇ ਵਿੱਚ ਕਲੀਅਰਲੀ ਲਿਖਿਆ ਤਾ ਇਟ ਵਿਲ ਸਰਟਨਲੀ ਹੈਵ ਲੈਫਟ ਇਟਸ ਮਾਰਕ ਔਨ ਨੰਬਰ ਆਫ ਕੰਟਰੀ ਐਜ ਹਾਊ ਦੇ ਵਿਲ ਪਲਾਨ ਫੋਰ ਕਲਾਈਮੇਟ ਚੇਂਜ ਇਨ ਦ ਫਿਊਚਰ, ਮਚ ਐਜ ਦ 2000 ਫਲੱਡ ਹੈਵ ਰੈਵੋਲਿਊਸ਼ਨਾਈਜ਼ਡ ਦ ਵੇ ਦ ਗਵਰਨਮੈਂਟ ਇਜ਼ ਥਿੰਕਿੰਗ ਅਬਾਊਟ ਦ ਫਲੱਡਿੰਗ ਇਨ ਦ UK. ਸੋ ਕਿਸ ਚੀਜ਼ ਨੇ ਸਾਡੇ ਕੋਲ ਕੁਸ਼ਚਨ ਨੰਬਰ 21 ਸੀ, ਜਿਹਦੇ 'ਚ ਪੁੱਛਿਆ ਗਿਆ ਸੀ ਗੌਰਮੈਂਟ ਨੂੰ ਕਿਸ ਚੀਜ਼ ਨੇ ਮੋਟੀਵੇਟ ਕੀਤਾ ਟੂ ਡੂ ਦਿਸ. ਸੋ ਇੱਥੇ ਲਿਖਿਆ ਰਿਹਾ ਕਿ ਜਿਹੜੇ 2000 ਦੇ ਵਿੱਚ ਫਲੱਡਸ ਆਏ ਸੀ ਉਹਨੇ ਕੀਤਾ ਸੀ. ਸੋ ਦ ਆਨਸਰ ਟੂ ਦਿਸ ਇਜ਼ 2000 ਫਲੱਡਸ. ਐਂਡ ਦ ਲਾਸਟ ਆਨਸਰ ਜਿਹੜਾ ਕਿ ਤੁਸੀਂ ਉਦੋਂ ਹੀ ਆਨਸਰ ਕਰ ਸਕਦੇ ਹੋ ਅਗਰ ਤੁਸੀਂ ਥਰੂ ਆਊਟ ਪੈਰਾਗ੍ਰਾਫ ਪੜ੍ਹਿਆ, ਬਟ ਟੂਵਰਡਸ ਦ ਲਾਸਟ ਅਗਰ ਤੁਸੀਂ ਦੇਖੋ ਕਿ 2003 ਹੀਟ ਵੇਵ ਵਿਲ ਹੈਵ ਸਿਮਿਲਰ ਰੀਪ੍ਰਕਸ਼ਨਸ ਅਕਰੋਸ ਦ ਯੂਰੋਪ. ਸੋ ਵਿਚ ਵਨ ਆਫ ਦ ਫੋਲੋਇੰਗ ਕੈਨ ਬੀ ਬੈਸਟ ਯੂਜ ਐਟ ਦ ਟਾਈਟਲ ਆਫ ਦ ਪੈਸੇਜ, ਕੀ ਦੇ ਸਕਦੇ ਹਾਂ ਆਪਾਂ? ਗਲੋਬਲ ਵਾਰਮਿੰਗ ਨਹੀਂ, ਗੱਲ ਨਹੀਂ ਕੀਤੀ ਜੀ, ਬਿਕੋਜ਼ ਫਲੱਡਿੰਗ ਦੇ ਬਾਰੇ ਵੀ ਹੈ, ਇਹਦੇ 'ਚ ਗੱਲ ਹੋਟੈਸਟ ਤਾਂ ਕੋਈ ਕੰਪੈਰੀਜ਼ਨ ਹੈ ਵਿੰਟਰ ਦੇ ਨਾਲ ਵੀ ਹੈ. ਸੋ ਗਲੋਬਲ ਵਾਰਮਿੰਗ ਵੋਂਟ ਬੀ ਅ ਪਰਟੀਕੁਲਰ, ਬਿਕੋਜ਼ ਕਿਤੇ ਕਿਤੇ ਗੱਲ ਕੀਤੀ ਹੈ ਬਟ ਨੋਟ ਪੈਰਾਗ੍ਰਾਫ ਹੋਲ ਇਜ਼ ਟਾਕਿੰਗ ਅਬਾਊਟ ਦੈਟ. ਵਟ ਕੋਜ਼ਡ ਗਲੋਬਲ ਵਾਰਮਿੰਗ? ਸਾਨੂੰ ਕੋਜ਼ਿਸ ਦੱਸੇ ਗਏ ਆ ਗਲੋਬਲ ਵਾਰਮਿੰਗ ਦੇ, ਬਟ ਇਟ ਨੋਟ ਇਨ ਡਿਟੇਲ ਐਂਡ ਦ ਨੋਟ ਹੋਲ ਪੈਸੇਜ ਇਜ਼ ਟਾਕਿੰਗ ਅਬਾਊਟ ਇਟ. ਇਫੈਕਟਸ ਆਫ ਗਲੋਬਲ ਵਾਰਮਿੰਗ ਵੀ ਨਹੀਂ ਹੈ. ਦੈਟ ਹੋਟ ਈਅਰ ਇਨ ਦ ਯੂਰੋਪ ਆਪਾਂ ਕਹਿ ਸਕਦੇ ਹਾਂ, ਬਿਕੋਜ਼ ਇੱਕੋ ਈਅਰ ਨੂੰ ਲੈ ਕੇ ਉਹਦੇ ਨਾਲ ਕੰਪੈਰੀਜ਼ਨ ਕੀਤਾ ਗਿਆ, ਡਿਫਰੈਂਟ ਡਿਫਰੈਂਟ ਈਅਰਸ ਦੀ ਗੱਲ ਕੀਤੀ ਗਈ ਹੈ, ਤਾਂ ਸਭ ਤੋਂ ਹੋਟੈਸਟ ਈਅਰ ਦੀ ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ. ਸੋ ਆਹ ਸਾਡੇ ਕੋਲ ਆਨਸਰ ਫੋਰਮ ਹੋਇਆ. ਐਂਡ ਕੁਸ਼ਚਨ ਨੰਬਰ 19 ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਕਿਤੇ ਵੀ ਸਾਨੂੰ ਗੌਰਮੈਂਟ ਦੀ ਬਿਲਡਿੰਗ ਕੋਈ ਵੀ ਚੀਜ਼ ਦੇ ਬਾਰੇ ਸਾਨੂੰ ਚੀਜ਼ਾਂ ਨਹੀਂ ਮਿਲੀਆਂ, ਜਿਸ ਕਰਕੇ ਆਪਾਂ ਇਹਨੂੰ ਹੁਣ ਨੋਟ ਗਿਵਨ ਮਾਰਕ ਕਰ ਸਕਦੇ ਹਾਂ. ਸੋ ਗਾਇਜ਼, ਆਹ ਸੀ ਤੁਹਾਡੇ ਪੈਸੇਜ ਨੰਬਰ 2 ਦਾ 2003 ਹੀਟ ਵੇਵ ਦੇ ਆਨਸਰਸ. ਆਈ ਹੋਪ ਕਿ ਤੁਹਾਨੂੰ ਸਮਝ ਲੱਗੇ ਹੋਣਗੇ, ਕਿ ਲੋਕੇਸ਼ਨਸ ਫਾਈਂਡ ਕੀਤੀਆਂ ਹੋਣਗੀਆਂ. ਐਂਡ ਸਟਿਲ ਇਫ ਯੂ ਹੈਵ ਸਮ ਕੁਐਰੀ, ਤੁਹਾਨੂੰ ਕੋਈ ਕੁਐਰੀ ਹੈਗੀ ਹੈ, ਕੋਈ ਕੁਸ਼ਚਨਸ ਹੈ, ਡਰੋਪ ਇਨ ਦ ਕਮੈਂਟ ਔਰ ਈਮੇਲ ਅਸ, ਆਈ ਵਿਲ ਟਰਾਈ ਟੂ ਆਨਸਰ ਦੈਟ. ਟਿਲ ਟਾਈਮ, ਪੀਸ ਆਊਟ.